ਆਪਾਂ ਚੈਪਟਰ 3 ਅੰਡਰਸਟੈਂਡਿੰਗ ਕੁਆਡਰੀਲੇਟਰਸ ਚਤੁਰਭੁਜਾਵਾਂ ਨੂੰ ਸਮਝਣਾ ਐਕਸਰਸਾਈਜ਼ 3.1 ਦਾ ਚੌਥਾ ਸਵਾਲ ਕਰਨਾ ਬੁੱਕ ਵਿੱਚ ਇਸ ਕੁਐਸਚਨ ਦਾ ਨੰਬਰ 4 ਰਕਮ ਕੀ ਹੈ ਇੱਕ ਸਮਾਂਤਰ ਚਤੁਰਭੁਜ ਦੇ ਦੋ ਲਾਵੇਂ ਕੋਣਾਂ ਦਾ ਅਨੁਪਾਤ 4:5 ਕਹਿੰਦਾ ਸਾਰੇ ਕੋਣਾਂ ਦਾ ਮਾਪ ਮੈਂ ਇੱਕ ਆਕ੍ਰਿਤੀ ਬਣਾਈ ਹੈ ਹੁਣ ਇਹਦੇ ਵਿੱਚ ABCD ਨਾਮ ਦਿੱਤਾ ਸਮਾਂਤਰ ਚਤੁਰਭੁਜ ਪਹਿਲਾ ਗੱਲ ਹੈ ਲਾਗਵੇਂ ਕੋਣ ਲਾਗਵੇਂ ਕੋਣ ਕਿਹੜੇ ਹੁੰਦੇ ਆ ਜਿਹੜੇ ਗੁਆਂਢੀ ਕੋਣ ਹੁੰਦੇ ਆ ਉਹਨਾਂ ਨੂੰ ਕਿਹੜੇ ਕੋਣ ਕਹਿੰਦੇ ਆ ਲਾਗਵੇਂ ਕੋਣ ਹੁਣ ਆਪਾਂ ਸਮਾਂਤਰ ਚਤੁਰਭੁਜ ਵਿੱਚ ਇਹ ਕੀਤਾ ਹੈ ਕਿ ਲਾਗਵੇਂ ਕੋਣਾਂ ਦਾ ਜੋੜ ਕਿੰਨੇ ਡਿਗਰੀ ਹੁੰਦਾ 180 ਤਾਂ ਉਸ ਹਿਸਾਬ ਨਾਲ ਹੁਣ ਇੱਥੇ ਕੋਣ ਰੇਸ਼ੋ ਦਿੱਤਾ ਅਨੁਪਾਤ 4:5 ਅਨੁਪਾਤ ਦਾ ਮਤਲਬ ਹੈ ਕਿ ਇਹ ਇੱਕ ਕੋਣ ਦਾ ਇਹ ਚੌਥਾ ਹਿੱਸਾ ਤੇ ਇਹ ਪੰਜਵਾਂ ਹਿੱਸਾ ਜੇ ਮੰਨ ਲਓ ਆਪਣੇ ਕੋਲ 5 ਰੁਪਏ ਹੈ ਤਾਂ ਜੇ ਮੈਂ ਕਹਾਂ 5 ਰੁਪਏ ਦਾ ਚੌਥਾ ਹਿੱਸਾ ਇੱਕ ਬੱਚੇ ਨੂੰ ਦੇ ਦਿਓ ਪੰਜਵਾਂ ਹਿੱਸਾ ਦੂਜੇ ਬੱਚੇ ਨੂੰ ਦੇ ਦਿਓ ਤਾਂ 5 ਰੁਪਏ ਦੇ ਕਿੰਨੇ ਕਿੰਨੇ ਰੁਪਏ ਦਿੱਤੇ ਇਹ ਤਾਂ ਨੀ ਮੈਂ ਦੱਸਿਆ ਮੈਂ ਇਹ ਕਿਹਾ ਕਿ ਚੌਥਾ ਹਿੱਸਾ ਦੇਣਾ ਪੰਜਵਾਂ ਹਿੱਸਾ ਦੇਣਾ ਪਰ ਕਿੰਨੇ ਰੁਪਏ ਦਿੱਤੇ 2 ਰੁਪਏ ਦਿੱਤੇ 3 ਰੁਪਏ ਦਿੱਤੇ ਇਹਦਾ ਨੀ ਮੈਂ ਦੱਸਿਆ ਇੱਥੇ ਉਹਨਾਂ ਨੇ ਕਿਹਾ ਕਿ ਦੋ ਕੋਣ ਕਿਹੜੇ ਅਨੁਪਾਤ ਚ ਇਹ ਚੌਥਾ ਹਿੱਸਾ ਤੇ ਇਹ ਪੰਜਵਾਂ ਹਿੱਸਾ ਕਹਿੰਦਾ ਸਾਰੇ ਕੋਣਾਂ ਦਾ ਹੁਣ ਕੀ ਪਤਾ ਕਰਨਾ ਮੁੱਲ ਮੁੱਲ ਕਿਵੇਂ ਕਰਾਂਗੇ ਸੋਲੂਸ਼ਨ ਚ ਆਪਾਂ ਹੁਣ ਇਹ ਪ੍ਰੋਪਰਟੀ ਕੀਤੀ ਹੈ ਕਿ ਲਾਗਵੇਂ ਕੋਣਾਂ ਦਾ ਜੋੜ ਕਿੰਨੇ ਡਿਗਰੀ ਦਾ ਬਰਾਬਰ ਹੁੰਦਾ ਹੈ 180 ਤੋਂ ਆਪਾਂ ਪ੍ਰੋਪਰਟੀ ਲਾ ਕੇ ਐਕਸ ਦਾ ਮੁੱਲ ਕੱਢ ਲਾਂਗੇ 4x+5x ਬਰਾਬਰ 180 ਡਿਗਰੀ ਉਹ ਐਕਸ ਦਾ ਮੁੱਲ ਆ ਜਾਊਗਾ ਫਿਰ ਇਸ ਦਾ ਮਤਲਬ ਇਹ ਦੋ ਕੋਣਾਂ ਦਾ ਵੀ ਮੁੱਲ ਆ ਜਾਊਗਾ ਐਕਸ ਇੱਥੇ ਭਰ ਗਏ ਫਿਰ ਇਹਨਾਂ ਦੇ ਆਮਣੇ ਸਾਹਮਣੇ ਵਾਲੇ ਕੋਣ ਕੀ ਹੁੰਦੇ ਆ ਤਾਂ ਇਸ ਦਾ ਮਤਲਬ ਇਹਦੇ ਬਰਾਬਰ ਆ ਕੋਣ ਆ ਜਾਊਗਾ ਇਹਦੇ ਬਰਾਬਰ ਆ ਕੋਣ ਆ ਜਾਊਗਾ ਤਾਂ ਸਾਰੇ ਕੋਣ ਆ ਸਮਝ ਲੱਗ ਗਈ ਹਾਂਜੀ ਹੁਣ ਆਪਾਂ ਇੱਥੇ ਕੀ ਲਿਖੀਏ ਸਮਾਂਤਰ ਚਤੁਰਭੁਜ ਦੇ ਸਮਾਂਤਰ ਚਤੁਰਭੁਜ ਦੇ ਲਾਗਵੇਂ ਕੋਣਾਂ ਦਾ ਜੋੜ 180 ਡਿਗਰੀ ਹੁੰਦਾ ਹੈ ਐਡਜਸੈਂਟ ਐਂਗਲਸ ਆਫ ਏ ਸਮ ਆਫ ਐਡਜਸੈਂਟ ਐਂਗਲਸ ਆਫ ਏ ਪੈਰੋਗ੍ਰਾਮ ਇਜ 180 ਡਿਗਰੀ ਨੌ ਕਿੱਥੇ ਜਾਊਗਾ ਐਕਸ ਬਰਾਬਰ 180/9 ਤਾਂ 18 ਨੂੰ 9 ਦੇ ਭਾੜੇ ਤੇ ਕੱਢਿਆ 2 ਮਗਰ 0 ਯਾਨੀ ਕਿ ਐਕਸ ਦਾ ਮੁੱਲ ਕਿੰਨਾ ਆ ਗਿਆ 20 ਡਿਗਰੀ ਆ ਗਿਆ ਨਾ ਹੁਣ ਇਸ ਤੋਂ ਬਾਅਦ ਆਪਾਂ ਇੱਥੇ ਐਕਸ ਦਾ ਮੁੱਲ ਕਰਾਂਗੇ AB ਤੇ CD ਆ ਸਮਝ ਲੱਗ ਗਈ ਹੁਣ ਆਪਣੇ ਕੋਲ ਐਕਸ ਕਿੰਨੇ ਡਿਗਰੀ ਆ ਗਿਆ 20 ਯਾਨੀ ਕਿ A ਕੋਣ ਕਿੰਨੇ ਆਪਣੇ ਕੋਲ 4x ਯਾਨੀ ਕਿ 4 ਗੁਣਾ ਐਕਸ ਦਾ ਮੁੱਲ ਕਿੰਨਾ ਕੱਢਿਆ 20 ਤੇ 4 ਗੁਣਾ 20 ਕਿੰਨੇ ਡਿਗਰੀ ਹੋ ਗਿਆ 80 ਯਾਨੀ ਕਿ A ਕੋਣ ਕਿੰਨਾ ਆ ਗਿਆ ਮੇਰੇ ਕੋਲ 80
5 है यानी कि 5 गुना 20 डिग्री का कितना हो गया 100 डिग्री। हुन अपने को ए 80 आ गया बी 100। हुन ए ते जड़ा है गया सी कोण आपस की है क्यों क्योंकि सन्मुख कोण की हुंदे है बराबर तो इसका मतलब ए कोण बराबर सी कोण 80 डिग्री एवे बी कोण बराबर डी कोण 100 डिग्री। कारण की है ते कारण लिख लो सन्मुख कोण बराबर हुंदे हन सन्मुख कोण बराबर हुंदे हन। इंग्लिश लिखांगे ऑपोजिट एंगल्स ऑफ ए पैरेललोग्राम ऑपोजिट एंगल्स ऑफ ए पैरेललोग्राम आर इक्वल। हो गई समझ लागी आपां नूं इत्थे सिद्धे कोण दित्ते सी अनुपात दित्ता सी अनुपात नूं की हुंदा है कि नाल-नाल वाले लागवें कोणां दा अनुपात सी ਉਹਦਾ ਜੋੜ 180 ਡਿਗਰੀ ਹੁੰਦਾ ਹੈ ਆਪਾਂ ਉਤੋਂ ਐਗਜ਼ਾਮਪਲ ਕੱਢ ਲਿਆ ਐਗਜ਼ਾਮਪਲ ਭਰ ਕੇ ਆਪਾਂ ਸਾਰੇ ਕੋਣ ਕੱਢ ਲਏ ਤੇ ਰੀਜ਼ਨ ਲੱਗਦਾ ਕਿ ਸਾਨੂੰ ਕੋਣ ਕੀ ਹੁੰਦੇ ਹੈ ਬਰਾਬਰ। ਸਮਝ ਲੱਗੀ।